ਹੈਲੋ ਦੋਸਤੋ, ਹੈਲਥ ਰੋ ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਆਪ ਹੀ ਸਬਸਕ੍ਰਾਈਬ ਕਰ ਲਓਗੇ ਔਰ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾਓਗੇ। ਇਸ ਤੋਂ ਬਿਨਾ ਇਸ ਨੂੰ ਸ਼ੇਅਰ ਵੀ ਕਰਨਾ ਅਤੇ ਲਾਈਕ ਵੀ ਕਰਨਾ, ਮਿਹਰਬਾਨੀ, ਥੈਂਕ ਯੂ। ਲਓ ਜੀ, ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਜੀ ਖਾਂਸੀ, ਨਜ਼ਲਾ ਅਤੇ ਜ਼ੁਕਾਮ ਵਗੈਰਾ। ਕਿਉਂਕਿ ਸਰਦੀਆਂ ਦੇ ਜਦੋਂ ਮੌਸਮ ਚੇਂਜ ਹੁੰਦੇ ਹੈ ਉਸ ਵਕਤ ਇਹ ਸ਼ਿਕਾਇਤ ਆਮ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਇਹ ਇੱਕ ਸੀਜ਼ਨਲ ਚੇਂਜਿੰਗ ਹੁੰਦੀ ਹੈ ਜਾਂ ਸੀਜ਼ਨਲ ਇਫੈਕਟ ਹੁੰਦਾ ਆ, ਜਿਹਦੇ ਕਾਰਨ ਤਕਰੀਬਨ ਸਾਰੇ ਲੋਕ ਇਸ ਬਿਮਾਰੀ ਦੇ ਵਿੱਚ ਥੋੜ੍ਹੇ ਜਾਂ ਜ਼ਿਆਦਾ ਸਮੇਂ ਦੇ ਲਈ ਗ੍ਰਸਤ ਹੋ ਜਾਂਦੇ ਹੈ। ਸੋ ਅੱਜ ਦੀ ਵੀਡੀਓ ਸਾਡੀ ਉਸੇ ਵਿਸ਼ੇ 'ਤੇ ਹੈ ਜਦੋਂ ਲੋਕ ਇਸ ਬਿਮਾਰੀ ਨਾਲ ਜ਼ਿਆਦਾ ਜੂਝ ਰਹੇ ਹੋਣ। ਲਓ ਜੀ, ਅਸੀਂ ਚੱਲਦੇ ਹਾਂ ਆਪਣੀ ਵੀਡੀਓ ਵੱਲ। ਨੰਬਰ 1 'ਤੇ ਸਰਦੀਆਂ ਦੇ ਮੌਸਮ ਦੇ ਵਿੱਚ ਬਲੈਕ ਤਿਲ, ਕਾਲੇ ਤਿਲ ਅਤੇ ਗੁੜ, ਇਹਦੇ ਤੁਸੀਂ ਲੱਡੂ ਬਣਾ ਕੇ ਰੱਖ ਸਕਦੇ ਹੋ। ਇਹ ਤੁਸੀਂ ਲੱਡੂ ਖਾਂਦੇ ਰਹੋ ਸਾਰੀ ਸਰਦੀ, ਅਤੇ ਇਹਦੇ ਨਾਲ ਵੈਸੇ ਹੀ ਆਦਮੀ ਖਾਂਸੀ ਜ਼ੁਕਾਮ ਤੋਂ ਸਾਰੀ ਸਰਦੀ ਦੇ ਵਿੱਚ ਬਚਿਆ ਰਹਿੰਦਾ ਆ। ਇਹ ਇੱਕ ਬਹੁਤ ਸਧਾਰਨ ਜਿਹੀ ਗੱਲ ਹੈ। ਆਮ ਤੌਰ 'ਤੇ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਚੀਜ਼ ਨੂੰ ਤਾਂ ਅੱਗੇ ਹੀ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ। ਸਰਦੀਆਂ ਦੇ ਵਿੱਚ ਤਿਲਾਂ ਦੀਆਂ ਪਿੰਨੀਆਂ ਬਣਾਉਂਦੇ ਆ। ਸੋ ਇਹ ਇੱਕ ਉਸੇ ਸਟਾਈਲ ਦਾ ਇੱਕ ਲੱਡੂ ਹੈ, ਗੁੜ ਅਤੇ ਕਾਲੇ ਤਿਲ ਮਿਲਾ ਕੇ। ਅਤੇ ਦੂਸਰਾ ਹੈਗਾ ਜੀ, ਜਦੋਂ ਖਾਂਸੀ ਜ਼ੁਕਾਮ ਹੋਈ ਹੋਵੇ ਅਤੇ 100 ਗ੍ਰਾਮ ਤੁਸੀਂ ਗੁੜ ਲੈ ਲਓ ਅਤੇ 1 ਚਮਚ ਪਿਸੀ ਹੋਈ ਸੁੰਡ ਲੈ ਲਓ ਅਤੇ 1 ਚਮਚ ਕਾਲੀ ਮਿਰਚ ਦਾ ਚੂਰਨ ਲੈ ਲਓ। ਇਹ ਦਿਨ ਦੇ ਵਿੱਚ ਤੁਸੀਂ 4 ਵਾਰ ਖਾਓ ਅਤੇ ਇਹ ਜਾਣੀ ਤੁਹਾਨੂੰ ਬਹੁਤ ਜਲਦੀ ਇਸ ਚੀਜ਼ ਤੋਂ ਰਾਹਤ ਦਵਾਏਗੀ। ਕੀ ਲੈਣਾ ਜੀ? 100 ਗ੍ਰਾਮ ਗੁੜ ਅਤੇ 1 ਚਮਚ ਪਿਸੀ ਹੋਈ ਸੁੰਡ ਅਤੇ 1 ਚਮਚ ਪਿਸੀ ਹੋਈ ਕਾਲੀ ਮਿਰਚ। ਇਹਨਾਂ ਨੂੰ ਤੁਸੀਂ ਮਿਲਾ ਕੇ ਰੱਖ ਲਓ ਅਤੇ ਥੋੜ੍ਹਾ ਥੋੜ੍ਹਾ ਕਰਕੇ ਇੱਕ ਦਿਨ ਦੇ ਵਿੱਚ ਇਹ 4 ਵਾਰ ਲਓ ਤੁਸੀਂ, ਅਤੇ ਇਹ ਜਿਹੜੀ ਦਵਾਈ ਤੁਹਾਡੀ ਬਣ ਜਾਣੀ। ਇਹਦੇ 4 ਹਿੱਸੇ ਕਰ ਲਓ ਤੁਸੀਂ, ਜਿਸ ਤਰ੍ਹਾਂ ਇੱਕੋ ਜਿਹਾ ਬਰਾਬਰ, ਅਤੇ ਤੁਸੀਂ ਇੱਕ ਹਿੱਸਾ 4 ਵਾਰੀ ਦਿਨ ਦੇ ਵਿੱਚ ਲਵੋ ਅਤੇ ਉਹਦੇ ਨਾਲ ਵੀ ਤੁਹਾਨੂੰ ਇੱਕਦਮ ਫਰਕ ਪੈ ਜਾਏਗਾ। ਅਤੇ ਨੈਕਸਟ ਹੈ ਜੀ, ਆਂਵਲੇ ਦਾ ਚੂਰਨ ਲੈ ਲਓ 1 ਚਮਚ, ਅਤੇ 1 ਚਮਚ ਤੁਸੀਂ ਉਹਦੇ ਵਿੱਚ ਸ਼ਹਿਦ ਪਾ ਕੇ ਕਿਸੇ ਸ਼ੀਸ਼ੀ ਦੇ ਵਿੱਚ ਰੱਖ ਲਓ ਅਤੇ ਦਿਨ ਦੇ ਵਿੱਚ ਤੁਸੀਂ 2 ਵਾਰ ਚੱਟੋ ਉਹਨਾਂ ਨੂੰ, ਅਤੇ ਉਹਦੇ ਨਾਲ ਵੀ ਤੁਹਾਡਾ ਜ਼ੁਕਾਮ, ਨਜ਼ਲਾ ਵਗੈਰਾ, ਖਾਂਸੀ ਅਤੇ ਕਾਫੀ ਮੋੜ ਪੈ ਜਾਏਗਾ ਉਹਦੇ ਨਾਲ ਵੀ। ਅਤੇ ਉਸ ਤੋਂ ਨੈਕਸਟ ਹੈ ਜੀ ਅਮਰੂਦ। ਉਹਨੂੰ ਤੁਸੀਂ ਪਾਥੀਆਂ ਦੀ ਅੱਗ ਜਾਂ ਜਦੋਂ ਰਾਖ ਬਣ ਜਾਂਦੀ ਹੈ ਉਹਦੇ ਵਿੱਚ ਭੁੰਨ ਲਓ ਤੁਸੀਂ, ਠੰਡੀ ਜਾਣੀ ਹੋਈ ਹੋਵੇ, ਜ਼ਿਆਦਾ ਤੇਜ਼ ਅੱਗ ਨਹੀਂ। ਅਮਰੂਦ ਨੂੰ ਤੁਸੀਂ ਉਹਦੇ ਵਿੱਚ ਗਰਮ ਰਾਖ ਦੇ ਵਿੱਚ ਰੱਖ ਕੇ ਅਤੇ ਭੁੰਨ ਲਓ ਤੁਸੀਂ, ਅਤੇ ਉਹ ਤੁਸੀਂ ਅਮਰੂਦ ਖਾਓ ਅਤੇ ਉਹਦੇ ਨਾਲ ਵੀ ਤੁਹਾਡੀ ਜਿਹੜੀ ਹੈ ਖਾਂਸੀ ਹੈ, ਨਜ਼ਲਾ, ਜ਼ੁਕਾਮ ਹੈ, ਕਾਫੀ ਹੱਦ ਤੱਕ ਠੀਕ ਹੋ ਜਾਏਗਾ। ਉਸ ਤੋਂ ਨੈਕਸਟ ਹੈਗਾ ਜੀ 5 ਬਦਾਮ ਭਿੱਜੇ ਹੋਏ, ਅਤੇ ਥੋੜ੍ਹੀ ਜਿਹੀ ਮਿਸ਼ਰੀ ਲੈ ਲਓ, ਅਤੇ ਲਸਣ 1 ਕਲੀ, ਲਸਣ ਦੀ 1 ਕਲੀ, ਥੋੜ੍ਹੀ ਜਿਹੀ ਮਿਸ਼ਰੀ ਅਤੇ 5 ਭਿੱਜੇ ਹੋਏ ਬਦਾਮ। ਇਹਨਾਂ ਨੂੰ ਤੁਸੀਂ ਪੀਸ ਕੇ ਇੱਕ ਪੇਸਟ ਬਣਾ ਲਓ ਅਤੇ ਇਹ ਤੁਸੀਂ ਖਾਓ, ਅਤੇ 2-3 ਦਿਨ ਦੇ ਵਿੱਚ ਹੀ ਤੁਹਾਡੀ ਖਾਂਸੀ ਜਿਹੜੀ ਹੈ ਉਹ ਇਹੀ ਖਾਣ ਨਾਲ ਠੀਕ ਹੋ ਜਾਏਗੀ। ਅਤੇ ਉਸ ਤੋਂ ਨੈਕਸਟ ਹੈਗਾ ਜੀ ਕਾਲੀ ਮਿਰਚ ਦਾ ਚੂਰਨ। ਕਾਲੀ ਮਿਰਚ ਦਾ ਚੂਰਨ 1 ਚਮਚ, ਅਤੇ 60 ਗ੍ਰਾਮ ਲੈ ਲਓ ਤੁਸੀਂ ਜੀ ਗੁੜ। ਉਹ ਕਾਲੀ ਮਿਰਚ ਦਾ ਚੂਰਨ 1 ਚਮਚ ਅਤੇ 60 ਗ੍ਰਾਮ ਗੁੜ, ਉਹ ਤੁਸੀਂ ਮਿਕਸਚਰ ਮਿਲਾ ਲਓ ਅਤੇ ਉਹਨਾਂ ਦੀਆਂ ਤੁਸੀਂ ਗੋਲੀਆਂ ਬਣਾ ਕੇ ਰੱਖ ਲਓ। ਉਹ ਤੁਸੀਂ ਟਾਈਮ ਟੂ ਟਾਈਮ ਉਹ ਗੋਲੀਆਂ ਚੂਸਦੇ ਰਹੋ। ਉਸ ਦੇ ਨਾਲ ਵੀ ਤੁਹਾਡੀ ਨਜ਼ਲਾ, ਜ਼ੁਕਾਮ, ਖਾਂਸੀ, ਗਲੇ ਦੀ ਖਰਾਬੀ ਸਭ ਕੁਝ ਠੀਕ ਹੋ ਜਾਏਗਾ। ਬਿਲਕੁਲ ਦੇਸੀ ਨੁਸਖੇ ਆ ਜੀ, ਕੋਈ ਮਿਹਨਤ ਨਹੀਂ, ਕੋਈ ਖਰਚਾ ਨਹੀਂ ਜ਼ਿਆਦਾ, ਰਸੋਈ ਦੇ ਵਿੱਚ ਅਵੇਲੇਬਲ ਹੈ ਹਰ ਵੇਲੇ। ਅਤੇ ਇਸ ਤੋਂ ਨੈਕਸਟ ਹੈ ਜੀ ਅਦਰਕ ਦਾ ਇੱਕ ਤੁਸੀਂ ਪੀਸ ਲੈ ਲਓ ਅਤੇ ਰਾਤ ਨੂੰ ਸੌਣ ਲੱਗੇ ਆਪਣੀ ਮੂੰਹ ਦੇ ਵਿੱਚ ਰੱਖ ਲਓ। ਖਾਣਾ ਨਹੀਂ, ਸਿਰਫ ਉਹ ਚੂਸਣਾ ਹੀ ਆ। ਉਹਦੇ ਨਾਲ ਜਿਹੜੀ ਛਾਤੀ ਦੇ ਵਿੱਚ ਆਪਣੀ ਰੇਸ਼ਾ ਬਲਗਮ ਹੋਏਗੀ ਜੰਮੀ, ਉਹ ਆਟੋਮੈਟਿਕਲੀ ਬਾਹਰ ਆ ਕੇ
ਤੇ ਤੁਹਾਨੂੰ ਕਾਫੀ ਰਿਲੀਫ ਮਿਲੇਗਾ ਉਹਦੇ ਨਾਲ। ਤੇ ਉਸ ਤੋਂ ਨੈਕਸਟ ਹੈਗਾ ਜੀ, ਜਦੋਂ ਛਾਤੀ ਦੇ ਵਿੱਚ, ਫੇਫੜਿਆਂ ਦੇ ਵਿੱਚ ਰੇਸ਼ਾ ਦਾ ਜਮਾਅ ਹੋ ਜਾਏ ਤੇ ਦਰਦ ਹੋਵੇ ਤੇ ਬੰਦਾ ਬਹੁਤ ਉਸ ਵੇਲੇ ਅਟਪਟਾ ਮਹਿਸੂਸ ਕਰਦਾ ਆ, ਉਸ ਵੇਲੇ ਦਾ ਨੁਸਖਾ ਹੈ ਜੀ ਇਹ। ਤੁਸੀਂ ਜਾਣੀ ਕਿ ਅਲਸੀ ਲੈਣੀ ਆ ਜੀ 25 ਗ੍ਰਾਮ, 25 ਗ੍ਰਾਮ ਆਪਣੀ ਅਲਸੀ ਤੁਸੀਂ ਲੈ ਕੇ ਤੇ ਪਾਣੀ ਲੈਣਾ ਹੈਗਾ ਜੀ 375 ਗ੍ਰਾਮ। ਕੀ ਲੈਣਾ ਜੀ? ਅਲਸੀ 25 ਗ੍ਰਾਮ ਤੇ ਪਾਣੀ 375 ਗ੍ਰਾਮ, ਉਹਨਾਂ ਨੂੰ ਉਬਾਲ ਲਓ। ਤੇ ਜਦੋਂ ਉਹ ਪਾਣੀ 125 ਗ੍ਰਾਮ ਰਹਿ ਜਾਵੇ, ਯਾਨੀ ਅੱਧ ਪਾ ਰਹਿ ਜਾਵੇ, 125 ਗ੍ਰਾਮ ਮੀਨਸ ਅੱਧ ਪਾ ਪਾਣੀ ਜਦੋਂ ਰਹਿ ਜਾਏ ਉਹ, ਤੇ ਉਹਨੂੰ ਤੁਸੀਂ ਅੱਗ ਤੋਂ ਉਤਾਰ ਕੇ ਠੰਡਾ ਕਰ ਲਓ ਤੇ ਉਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਤੁਸੀਂ ਮਸਲ ਲਓ। ਅਲਸੀ ਦੇ ਜਿਹੜੇ ਬੀਜ ਪਾਣੀ 'ਚ ਉਬਾਲਣੇ ਆ, ਉਹਦੇ ਵਿੱਚ ਤੁਸੀਂ 12 ਗ੍ਰਾਮ ਮਿਸ਼ਰੀ ਪਾ ਲਓ। 12 ਗ੍ਰਾਮ ਮਿਸ਼ਰੀ ਆਪਣੀ ਲੋੜ ਦੇ ਅਨੁਸਾਰ, ਜਿੰਨਾ ਕੁ ਤੁਸੀਂ ਮਿੱਠਾ ਚਾਹੁੰਦੇ ਹੋ। ਤੇ ਉਹਦੇ ਵਿੱਚ ਮਿਸ਼ਰੀ ਮਿਲਾ ਕੇ ਤਾਂ ਤੁਸੀਂ ਰੱਖ ਲਓ ਤੇ ਉਹ ਤੁਸੀਂ 1-1 ਘੰਟੇ ਬਾਅਦ 1-1 ਚਮਚਾ ਪੀਣਾ। 1-1 ਘੰਟੇ ਬਾਅਦ 1-1 ਚਮਚਾ ਤੁਸੀਂ ਉਹਦਾ ਪੀਂਦੇ ਰਹੋ, ਉਸ ਕਾੜੇ ਦਾ। ਤੇ ਉਹ ਜਿਹੜਾ ਕਾੜਾ ਦਿਨ ਦੇ ਵਿੱਚ ਯਾਨੀ ਇਸ ਤਰ੍ਹਾਂ ਕਈ ਵਾਰੀ ਲਵੋ ਤੇ ਉਹਦੇ ਨਾਲ ਜਿਹੜੀ ਜੰਮਿਓ ਆਪਣੀ ਬਲਗਮ ਹੈ, ਰੇਸ਼ਾ ਆ ਫੇਫੜਿਆਂ ਦੇ ਵਿੱਚ, ਤੇ ਉਹ ਵੀ ਮਤਲਬ ਬਾਹਰ ਨਿਕਲ ਆਊਗੀ। ਤੇ ਇਸ ਨੂੰ ਤੁਸੀਂ ਜਿੰਨੀ ਦੇਰ ਉਹ ਤੁਹਾਡੀ ਛਾਤੀ ਦੇ ਵਿੱਚੋਂ ਰੇਸ਼ਾ ਰਿਮੂਵ ਨਹੀਂ ਹੁੰਦੀ, ਖ਼ਤਮ ਨਹੀਂ ਹੁੰਦੀ, ਓਨੀ ਦੇਰ ਤੱਕ ਇਸ ਕਿਰਿਆ ਨੂੰ ਤੁਸੀਂ ਜਾਰੀ ਰੱਖੋ। ਤੇ ਇਹ ਜਿਹੜੀ ਹੈ ਵੈਸੇ ਵੀ ਸੁੱਕੀ ਖਾਂਸੀ ਲਈ ਵੀ ਇਹ ਇੱਕ ਬਹੁਤ ਵਧੀਆ ਜਾਣੀ ਨੁਸਖਾ ਹੈਗਾ ਆ, ਤੇ ਕਾਲੀ ਖਾਂਸੀ ਵਾਸਤੇ ਵੀ ਇਹ ਇੱਕ ਬਹੁਤ ਵਧੀਆ ਨੁਸਖਾ ਆ। ਕੀ ਲੈਣਾ ਜੀ? 25 ਗ੍ਰਾਮ ਅਲਸੀ ਤੇ 375 ਗ੍ਰਾਮ ਪਾਣੀ ਉਬਾਲ ਲਓ। ਜਦੋਂ 125 ਗ੍ਰਾਮ ਪਾਣੀ ਰਹਿ ਜਾਵੇ ਤੇ ਅਲਸੀ ਨੂੰ ਚੰਗੀ ਤਰ੍ਹਾਂ ਮਲ ਕੇ 12 ਗ੍ਰਾਮ ਮਿਸ਼ਰੀ ਪਾ ਲਓ। ਉਸ ਤੁਸੀਂ ਕਾੜੇ ਨੂੰ ਸੰਭਾਲ ਲਓ, ਸ਼ੀਸ਼ੀ 'ਚ ਪਾ ਲਓ ਤੇ 1-1 ਚਮਚਾ ਤੁਸੀਂ 1-1 ਘੰਟੇ ਬਾਅਦ ਦਿਨ ਦੇ ਵਿੱਚ ਕਈ ਵਾਰੀ ਲਵੋ। ਉਹਦੇ ਨਾਲ ਤੁਹਾਡੀ ਜੰਮੀ ਰੇਸ਼ਾ ਵੀ ਛਾਤੀ ਦੇ ਵਿੱਚੋਂ ਬਾਹਰ ਆ ਜਾਓ। ਲਓ ਜੀ, ਇਹ ਹੈ ਤੁਹਾਡੇ ਲਈ ਕੁਝ ਨੁਸਖੇ, ਤੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਨਜ਼ਲਾ, ਜ਼ੁਕਾਮ, ਖਾਂਸੀ ਵਗੈਰਾ ਤੋਂ ਰਾਹਤ ਪਾ ਸਕਦੇ ਹੋ। ਤੇ ਬਹੁਤ ਸਸਤੇ ਜਿਹੇ ਆ, ਨਾਲੇ ਹੈ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਅਵੇਲੇਬਲ ਹੈ ਤੁਹਾਨੂੰ। ਦੇਖੋ, ਇੱਕ ਅਸੀਂ ਗੱਲ ਕਰਦੇ ਹਾਂ, ਇਹ ਜਿਹੜੀ ਹੈ ਜਵੈਣ ਹੈ, ਹਲਦੀ ਹੈ, ਸੁੰਡ ਹੈ, ਜਾਂ ਕੋਈ ਹੋਰ ਜੜੀ ਬੂਟੀਆਂ ਹੀ ਆ, ਇਹਨਾਂ ਦੀ ਮੈਡੀਸਨਲ ਵੈਲਿਊ ਹੁੰਦੀ ਹੈ, ਕਿਉਂਕਿ ਇਹ ਚੀਜ਼ਾਂ ਮਤਲਬ ਇਹ ਇੱਕ ਜੜ ਆ ਜਿਨ੍ਹਾਂ ਤੋਂ ਗਾਂਹ ਦਵਾਈਆਂ ਬਣਦੀਆਂ। ਪੁਦੀਨੇ ਵਗੈਰਾ ਦਾ ਦੇਖ ਲਓ ਤੁਸੀਂ, ਸਭ ਕੁਛ ਇਹਨਾਂ ਚੀਜ਼ਾਂ ਤੋਂ ਗਾਂਹ ਦਵਾਈ ਦੀ ਪ੍ਰੋਡਕਸ਼ਨ ਹੁੰਦੀ ਆ। ਮੂਲ ਇਹ ਜੜ੍ਹਾਂ ਆ, ਇਹ ਬੂਟੀਆਂ, ਇਹ ਜੜੀਆਂ। ਸੋ ਇਹਨਾਂ ਦੀ ਇੱਕ ਮੈਡੀਸਨਲ ਵੈਲਿਊ ਹੁੰਦੀ ਹੈ, ਪਰ ਆਪਾਂ ਲੋਕ ਇਹਨਾਂ ਨੂੰ ਇੰਨੀ ਯਾਨੀ ਇਗਨੋਰ ਕਰ ਦਿੰਦੇ ਆ ਤਕਰੀਬਨ। ਸੋ ਇਹ ਹੈ ਬਹੁਤ ਫਾਇਦੇਮੰਦ ਹੈ। ਮੇਰਾ ਖਿਆਲ ਹੈ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ, ਔਰ ਤੁਸੀਂ ਇਹ ਤੋਂ ਫਾਇਦਾ ਵੀ ਜ਼ਰੂਰ ਲਵੋ। ਓਕੇ ਜੀ, ਥੈਂਕ ਯੂ ਜੀ।